पटियाला पुलिस द्वारा विदेशी नंबरों से पुलिस अफसर अलग अलग धार्मिक जथेबंदियों के नेताओं तथा पत्रकारों को धमकी भरे मैसेज भेजने वाले आरोपी को गिरफ्तार किया गया है। और इस संबंधी जानकारी देते हुए प्रेस वार्ता के दौरान एसपी सिटी वरुण शर्मा ने बताया कि पटियाला के मथुरा कॉलोनी के रहने वाले सचिन गोयल पुत्र ललित गोयल ने राष्ट्रीय अखिल भारतीय हिंदू सेवा दल नामक एक नकली संस्था बना रखी थी, तो जिसके तहत सचिन गोयल सिक्योरिटी लेने का इच्छुक था और विदेशी नंबरों के ओटीपी नंबर मंगवाकर उसका इस्तेमाल हिंदू लीडरों, पत्रकार तथा पुलिस अफसरों को धमकी भरे मैसेज भेज रहा था। तो ललित गोयल के द्वारा भेजे गए मैसेज का असर धार्मिक भावनाओं पर भी पड़ रहा था, तो जिसके लिए इसके ऊपर मामला भी दर्ज कर लिया गया है। और इस मौके पर पत्रकार चरणजीत जोशी ने बताया कि पिछले 2-3 महीनों से मुझे धमकी भरे मैसेज आ रहे थे और इसके साथ ही उन्होंने बताया कि यह किस कारण पत्रकारों को धमकी भरे मैसेज भेज रहा था, यह जांच का विषय है, लेकिन सीधे सीधे यह व्यक्ति आपसी भाईचारे को खराब करने का काम कर रहा था। श्री विक्रमजीत दुग्गल IPS SSP पटियाला के दिशा निर्देशों हेठ जिहड़ी पटियाला पुलिस ने लगातार शराबी अंसरां के खिलाफ ऑन ग्राउंड भी मुहिम चलाई हुई है ते साइबर स्पेस से भी ऐसी मुहिम चलाई है कि सोशल मीडिया ते साइबर स्पेस की वरतों करके किहड़े बंदे इस तरीके की शरारतां कर रहे हैं, उस लड़ी च मुकदमा नंबर 54 PS कोतवाली डेटेड 16 फरवरी का असी दर्ज किया है अंडर सैक्शन 153A 295A 505-506 IPC ते 66B IT Act जिहड़ा असी रजिस्टर किया है। इहदे च जिहड़ा एक्यूज्ड आ सचिन गोयल, इहदे फादर का नाम है ललित गोयल, ये एक सो कॉल्ड फेक ऑर्गेनाइजेशन इन्होंने बनाई हुई सी जिहदा कि नाम सी अखिल भारतीय हिंदू सेवा दल, जिहदी इस ऑर्गेनाइजेशन की कोई सैंक्टिटी नहीं हैगी। मॉडस ऑपरेंडी इहदे च इन्हें यूज की सी कि बाहर के बंदियां नाल राबता करके अपने वन टाइम पासवर्ड वट्सएप यूजेज ना मंगा के उहदे थ्रू वट्सएप नू चालू करके ये फेक इमेजेस कई सीनियर पुलिस अफसरां दियां, कई हिंदू लीडरां दियां, कई जिहड़े सिख गर्म ख्याली लीडर हैगे उहनां दियां फेक तस्वीरां जनरेट करके धमकी भरे मैसेज जनरेट करके ये वायरल करता सी ते इहने नाल दे नाल ही सिक्योरिटी की भी पुलिस सिक्योरिटी की भी लगातार अपने एप्लीकेशनस दे राहीं ये मंग करता सी। ਇਹਦੇ 'ਚ ਕਈ ਵਾਰ ਦੇ ਨੰਬਰ ਇਹ ਯੂਜ਼ ਕਰਦਾ ਸੀ ਅਤੇ ਆਪਣੀ ਸਿਕਿਉਰਿਟੀ ਲਈ ਉਹਦੇ 'ਚ ਆਪ ਦੀ ਫੋਟੋ ਵੀ ਪਾ ਲੈਂਦਾ ਸੀ ਕਿ ਮੈਨੂੰ ਵੀ ਜਾਨੀ ਮਾਲੀ ਨੁਕਸਾਨ ਦਾ ਖਤਰਾ ਆ ਅਤੇ ਬੇਸਿਕਲੀ ਇਸ ਤਰੀਕੇ ਦੇ ਜਿਹੜੇ ਧਰਮਾਂ ਨੂੰ ਕੋਈ ਡਿਫਰੈਂਸ ਮੰਨ ਲਈ ਆ ਇਸ ਤਰੀਕੇ ਦੀ ਇਹ ਹਰਕਤਾਂ ਇਹ ਕਰਦਾ ਸੀ। ਇਹਦੇ 'ਚ ਅਸੀਂ ਇਹ ਪਰਚਾ ਦਰਜ ਕੀਤਾ ਆ ਅਤੇ ਬੰਦਾ ਅਰੈਸਟ ਆ। ਅਸੀਂ ਇਹਦੇ 'ਚ ਅੱਗੇ ਵੀ ਇਹ ਪੜਤਾਲ ਕਰ ਰਹੇ ਹਾਂ ਕਿ ਕੀ ਇਹ ਰੈਕੇਟ ਕਿੱਥੇ ਕਿੱਥੇ ਤੱਕ ਇਹ ਪਹੁੰਚਿਆ ਹੋਇਆ ਉਹ ਸਾਰਾ ਅਸੀਂ ਇਹਦੇ 'ਚ ਪੜਤਾਲ ਅੱਗੇ ਕਰਾਂਗੇ ਅਤੇ ਬੇਸਿਕਲੀ ਸਿਕਿਉਰਿਟੀ ਲੈਣ ਲਈ ਅਤੇ ਉਸ ਤਰੀਕੇ ਦੇ ਜਿਹੜੇ ਧਰਮਾਂ ਦੇ ਡਿਫਰੈਂਸ ਕ੍ਰੀਏਟ ਕਰਨ ਲਈ ਇਹ ਇਸ ਇਸ ਚੀਜ਼ ਨੂੰ ਇਹ ਕਰਦਾ ਸੀ। ਬੈਕਗ੍ਰਾਊਂਡ ਕੀ ਹੈ ਜੀ, ਕਰਦੇ ਕਿਸ ਕਿੰਨੀ ਉਮਰ ਸੀ ਜਿਹੜੇ ਵੀ ਅਸੀਂ ਪ੍ਰੋਪਰ ਥ੍ਰੈਟ ਪਰਸੈਪਸ਼ਨ ਹਰੇਕ ਪ੍ਰੋਟੈਕਟੀ ਦੀ ਜਨਰੇਟ ਕਰਦੇ ਹਾਂ ਡਿਸਟ੍ਰਿਕਟ ਲੈਵਲ 'ਤੇ ਅਤੇ ਬਾਕੀ ਕਿਹੜੇ ਕਿਹੜੇ ਬੰਦੇ ਨਾਲ ਇਹ ਮਿਲਿਆ ਹੋਇਆ ਸੀ ਉਹ ਅਸੀਂ ਸਾਰੀ ਇਹ ਇਸ ਨੂੰ ਪੜਤਾਲ ਬੜੀ ਡੂੰਘਾਈ ਨਾਲ ਅਤੇ ਬੜੇ ਵਧੀਆ ਤਰੀਕੇ ਨਾਲ ਇਹਨੂੰ ਕਰਾਂਗੇ। ਇਹਦਾ ਬੈਕਗ੍ਰਾਊਂਡ ਕੀ ਹੈ, ਕਰਦੇ ਕੀ ਹੈ? ਫਾਦਰ ਨੇ ਜਿਹੜਾ ਦਲ ਬਣਾਇਆ ਪਿਆ ਤੁਸੀਂ ਕਹਿ ਰਹੇ ਕਿ ਉਹ ਮਤਲਬ ਫੇਕ ਜਿਹਾ ਹੈਗਾ, ਉਹਦੀ ਵੀ ਇਨਕੁਆਇਰੀ ਉਹਨਾਂ ਦੇ ਵਾਸਤੇ ਵੀ ਉਸਦੀ ਵੀ ਇਨਕੁਆਇਰੀ ਕਰਾਂਗੇ। ਹੁਣ ਤੱਕ ਆਪਣੇ ਉਸ ਦਲ ਬਾਰੇ ਕੋਈ ਵੀ ਸਾਨੂੰ ਲੀਗਲ ਜਾਂ ਡਾਕੂਮੈਂਟੇਸ਼ਨ ਉਸ ਦਲ ਬਾਰੇ ਨਹੀਂ ਮਿਲ ਸਕਿਆ ਆ। ਅਸੀਂ ਉਹ ਵੀ ਕਰਾਂਗੇ ਕਿ ਕੀ ਉਹ ਦਲ ਐਗਜਿਸਟ ਕਰਦਾ ਹੈ ਨਹੀਂ, ਹੁਣ ਤੱਕ ਉਹਦਾ ਕੋਈ ਉਹ ਨਹੀਂ ਮਿਲਿਆ। ਇਹਦੀ 37 ਸਾਲ ਉਮਰ ਆ ਅਤੇ BA ਇਹਨੇ ਕੀਤੀ ਹੋਈ ਆ ਅਤੇ ਇਸ ਫੋਰਮ ਦੇ ਰਾਹੀਂ ਮੈਂ ਇਹ ਵੀ ਤੁਹਾਡੇ ਰਾਹੀਂ ਸਾਰੇ ਪਟਿਆਲਾ ਵਾਸੀਆਂ ਨੂੰ ਇਹ ਅਪੀਲ ਕਰਾਂਗਾ ਕਿ ਇਸ ਤਰੀਕੇ ਦੀ ਚੀਜ਼ਾਂ ਜਿਹੜੇ ਕਮਿਊਨਲ ਡਿਫਰੈਂਸ ਧਰਮਾਂ ਦੇ ਵਿਚਕਾਰ ਡਿਫਰੈਂਸ ਕ੍ਰੀਏਟ ਕਰਦੀਆਂ ਨੇ ਸਪੈਸ਼ਲੀ ਸਾਈਬਰ ਸਪੇਸ 'ਤੇ, ਸਪੈਸ਼ਲੀ ਸੋਸ਼ਲ ਮੀਡੀਆ 'ਤੇ, ਜਿਹੜਾ ਅੱਜ ਕੱਲ੍ਹ ਇੱਕ ਬਹੁਤ ਹੀ ਵੋਲੇਟਾਈਲ ਮੀਡੀਅਮ, ਇੱਕ ਬੜਾ ਆਸਾਨ ਮੀਡੀਅਮ ਲੋਕਾਂ ਨੂੰ ਮਿਲਿਆ ਹੋਇਆ ਆ ਲੋਕਾਂ 'ਚ ਡਿਫਰੈਂਸ ਕ੍ਰੀਏਟ ਕਰਨ ਦਾ, ਅਤੇ ਕਾਈਂਡਲੀ ਇਸ ਤਰੀਕੇ ਦੀ ਕੋਈ ਸ਼ਰਾਰਤੀ ਹਰਕਤ ਜੇ ਤੁਹਾਡੇ ਧਿਆਨ 'ਚ ਆਉਂਦੀ ਹੈ ਤਾਂ ਤੁਸੀਂ ਸਾਨੂੰ ਕਾਈਂਡਲੀ ਸਾਡੇ ਨੋਟਿਸ 'ਚ ਬਿਲਕੁਲ ਉਹਨੂੰ ਲੈ ਕੇ। ਸਰ ਕਿਹੜੀ ਧਾਰਾਵਾਂ 'ਤੇ? ਸਰ ਕਿਤੇ ਇਹ ਤਾਂ ਨਹੀਂ ਕਿ ਸਿਰਫ ਇਹ ਹੁਣ ਸਿਕਿਉਰਟੀ ਦੀ ਗੱਲ ਕਰ ਰਿਹਾ ਹੋਵੇ, ਮਨਸੂਬਾ ਇਹਦਾ ਕੁਛ ਹੋਰ ਹੋਵੇ, ਕਿਉਂਕਿ ਬਾਹਰ ਦੇ ਸਿਮ ਅਰੇਂਜ ਕਰਨਾ ਵੀ ਮੁਸ਼ਕਲ ਹੈ ਔਰ OTP ਲੈ ਕੇ ਇਸ ਤਰ੍ਹਾਂ ਦੀ ਕਾਲਸ ਕਰਨਾ, ਫਿਰ ਇੱਕ ਪੱਤਰਕਾਰ ਨੂੰ ਵੀ ਨਾਲ ਥ੍ਰੈਟ ਕਰਦਾ ਹੈ, ਉਹਨੂੰ ਭੇਜਦਾ ਤਾਂ ਜੋ ਉਹ ਪਬਲਿਸ਼ ਹੋ ਜਾਵੇ। ਅਸੀਂ ਇਹਨੂੰ ਹਰੇਕ ਐਂਗਲ ਤੋਂ ਵੈਰੀਫਾਈ ਕਰਾਂਗੇ ਕਿ ਇਹ ਇਸ ਤਰੀਕੇ ਦੀ ਹਰਕਤਾਂ ਕਿਉਂ ਕਰਦਾ ਸੀ, ਜਿਹੜਾ ਬੇਸਿਕਲੀ ਸਾਨੂੰ ਲੱਗਦਾ ਆ ਕਿ ਆਪ ਦੀ ਸਿਕਿਉਰਟੀ ਲਈ, ਆਪ ਦੀ ਪਬਲਿਸਿਟੀ ਲਈ, ਆਪ ਦੀ ਇੱਕ ਇਹੋ ਜਿਹੀ ਗਰਮ ਖਿਆਲੀ ਇਮੇਜ ਬਣਾਉਣ ਲਈ ਇਸ ਚੀਜ਼ ਦੀ ਵਰਤੋਂ ਕਰਦਾ ਸੀ, ਪਰ ਇਸ ਨੂੰ ਅਸੀਂ ਬੜੇ ਡੂੰਘਾਈ ਨਾਲ ਲੌਜੀਕਲ ਕੰਕਲੂਜਨ 'ਤੇ ਲੈ ਕੇ ਜਾਵਾਂਗੇ। ਥੈਂਕ ਯੂ।